मैपल लीफ की वाइट सीमेंट बेस एसटी पट्टी, जब बेस ही ना हो स्ट्रॉन्ग तो सब कुछ होगा रॉन्ग। हेलो भजन, वालेकुम सलाम। आ सकने खैर यार? क्या आ सकने, देख रहा कमरा था। पता नहीं कौन है तू बच्चा, आ जा। ਭਾਜੀ ਤੁਸੀਂ ਉੱਤੇ ਕਿਤੇ ਬਹਿ ਜਾਂਦੇ ਤਾਂ ਥੱਲੇ ਆ ਕੇ ਕਿੱਦਾਂ ਕਿਉਂ ਆਪਣੇ ਆਪ ਨੂੰ ਸਿਆਪਾ ਪਾਇਆ ਅਗਲੇ ਬੰਦੇ? ਕੀ ਹਾਲ ਹੈ? ਠੀਕ ਹੈ, ਤੁਹਾਨੂੰ ਕਿੰਨੀ ਕੁ ਵਾਰੀ ਦੱਸਾਂ? ਤਬੀਅਤ ਠੀਕ ਹੈ ਤੁਹਾਡੀ? ਅੱਲਾ ਦਾ ਸ਼ੁਕਰ ਹੈ ਬੱਚਾ। ਅੱਛਾ, ਮੈਂ ਨਾ ਪਹਿਲੇ ਵੀ ਲੰਘਿਆ ਇਧਰੋਂ ਤੇ ਇੱਥੇ ਹੀ ਬੈਠੇ ਸੋ, ਤੁਸੀਂ ਹੁਣ ਲੰਘਿਆ ਫਿਰ ਇੱਥੇ ਬੈਠੇ ਹੋ। ਮੱਛੀਆਂ ਗਿਣਨ ਦੇ ਹੋ? ਨਹਿਰ ਕਿਹੜੀ ਮੱਛੀਆਂ ਗਿਣਨ ਦੇ ਆ ਤੁਸੀਂ? ਹੈ ਆਸ਼ਕਾਂ ਨੂੰ ਨਹੀਂ ਸਤਾਈ ਦਾ ਬੱਚਾ? ਆਸ਼ਕਾਂ ਵਾਹ, ਕਿੰਨੇ ਕੁ ਬੰਦੇ ਨੇ ਆਸ਼ਕ? ਕਿਹੜੇ ਨੇ? ਮੈਂ ਹੀ ਆਸ਼ਕ। ਤੁਸੀਂ ਆਸ਼ਕ? ਆਸ਼ਕ ਨਾ ਤੁਹਾਡਾ ਇਸ਼ਕ ਦੀ ਸੱਟ ਵੱਜੀ ਏ, ਸਭ ਕੁਛ ਭੁੱਲ ਗਿਆ। ਵੱਡੀ ਪੁੱਟੀ ਤੇ ਹੋਈ ਜੀ ਤੁਹਾਡੇ ਕੋਲ? ਆਸ਼ਕਾਂ ਨੂੰ ਅੰਦਰ ਸੱਟ ਵੱਜਦੀ ਏ ਬੱਚਾ। ਅੰਦਰ ਅੰਦਰੋਂ ਮਾਰਿਆ ਤੁਹਾਨੂੰ ਕਿਸੇ ਨੇ? ਬੇਵਫਾਈ ਕਰ ਗਈ ਏ ਨਾ ਮੁਰਾਦ। ਓਏ ਹੋਏ ਹੋਏ, ਕੌਣ ਬੋਲਾ? ਔਰਤ ਹੀ ਇੱਕ ਬਾਂਦਰੀ ਤੇ ਨਹੀਂ, ਉਹਦੀ ਯਾਦ ਚ ਫਿਰ ਰਹੇ? ਉਹਦੀ ਯਾਦ ਚ ਪਾਗਲ ਹੋ ਗਏ ਆ, ਕੁਛ ਯਾਦ ਨਹੀਂ। ਇਹ ਕਿਹੜੀ ਜਗ੍ਹਾ ਹੈ? ਹੈ ਇਹ ਕਿਹੜੀ ਜਗ੍ਹਾ ਹੈ? ਇਹ ਭਾਜੀ ਇਹ ਧਰਮਪੁਰੇ ਤੋਂ ਅੱਗੇ ਆ, ਨਹਿਰ ਆ ਪਰਲੇ ਪਾਸੇ ਅੰਡਰਪਾਸ ਆ। ਜਾਣ ਕੇ ਲੱਗੇ ਹੋ ਜਾਂ ਮਤ ਕੇ? ਆਸ਼ਕਾਂ ਨੂੰ ਕੁਛ ਪਤਾ ਨਹੀਂ ਲੱਗਦਾ, ਇਹ ਮੈਨੂੰ ਵੀ ਪਤਾ ਹੈ ਕਿ ਧਰਮਪੁਰਾ ਹੈ। ਜਿਹੜਾ ਤੁਹਾਨੂੰ ਇੱਥੇ ਲਾ ਕੇ ਗਿਆ ਉਹਨੂੰ ਵੀ ਨੀ ਪਤਾ ਕਿਹੜੀ ਜਗ੍ਹਾ? ਉਹ ਅਸੀਂ ਨਹੀਂ ਸੀ ਵੀ ਇੱਥੇ ਜਾਣਾ। ਉਹ ਤਾਂ ਮੈਨੂੰ ਮਗਰੋਂ ਹੀ ਲਾ ਗਿਆ, ਮੇਰੀ ਹਾਲਤ ਵੇਖ ਕੇ ਬੱਚਾ। ਇਸ਼ਕ ਨੇ ਮਾਰ ਦਿੱਤਾ ਹੈ, ਘਰੋਂ ਬਾਹਰੋਂ ਨਿਕਲ ਗਿਆ। ਜਿੰਨੀ ਠੰਡ ਹੈ ਨਾ, ਇੱਥੇ ਨਹਿਰ ਤੇ ਬੈਠੇ ਹੋ, ਸ਼ਾਮ ਹੋ ਰਹੀ ਹੈ, ਤੁਸੀਂ ਦੁਨੀਆਂ ਤੋਂ ਵੀ ਨਿਕਲ ਜਾਣਾ। ਅੱਲਾ ਖੈਰ ਕਰੇ, ਇਸ਼ਕ ਨਾ ਕਰਨਾ। ਮੈਂ ਕਦੋਂ ਗੱਲ 'ਚ ਮੜਕੇ ਪਾ ਕੇ ਫਿਰਨ ਡਿਆ ਵੀ ਮੈਂ ਇੱਥੇ? ਹੁਣੇ ਮੈਂ ਤੁਹਾਨੂੰ ਕਿਹਾ ਜੀ ਮੈਂ ਮਰ ਚੱਲਾ, ਮੈਂ ਤੁਹਾਨੂੰ ਕਹੀ ਇਹ ਗੱਲ? ਨਸੀਹਤ ਕਰਨ ਡਿਆ, ਨਸੀਹਤ ਕਰਨ ਡਿਆ ਬੱਚਾ। ਦਿਨ ਰਾਤ ਮੇਰੇ ਗੀਤ ਗਾਉਂਦੀ ਸੀ ਉਹ। ਮਹੀਵਾਲ ਨੇ ਪੱਟ ਦੇ ਖਵਾਬ ਪਵਾਤੇ ਸਨ, ਮਹੀਵਾਲ ਨੇ ਛਾਲ ਮਾਰਤੀ ਸੀ, ਤੇ ਮੈਂ ਸੋਚ ਰਿਹਾ ਛਾਲ ਦਾ। ਕਿਸੇ ਹੋਰ ਦੁਨੀਆਂ ਚ ਫਿਰਨ ਦੇ ਆ। ਕਿਹੜੀ ਦੁਨੀਆਂ? ਇੱਥੇ ਹੀ ਭਾਈ, ਲਾਹੌਰ ਹੀ। ਕਿਹੜੀ ਦੁਨੀਆਂ ਚ ਫਿਰਨ ਦੇ? ਕਿੱਥੇ ਚਲੇ ਗਈ ਹੈ ਮੇਰੀ? ਕੌਣ? ਸ਼ਕੀਲਾ। ਹੈ ਸ਼ਕੀਲਾ? ਓਏ ਜਲੀਲਾ, ਕਿਹੜੀ ਸ਼ਕੀਲਾ? ਜਿਹਦੇ ਨਾਲ ਮੈਂ ਇਸ਼ਕ ਕਰਨਾ ਉਹ ਸ਼ਕੀਲਾ ਸੀ। ਸੱਤ ਉਹਦੇ ਭਰਾ ਸਨ। ਕਿੰਨੇ? ਸੱਤ। ਇੱਕ ਜਗ੍ਹਾ ਵੇਖ ਕੇ ਪੰਗਾ ਲਈਦਾ ਹੁੰਦਾ, ਤੈਨੂੰ ਪਤਾ ਉਹਦੇ ਸੱਤ ਭਰਾ ਨੇ, ਇੱਕ ਇੱਕ ਚਪੇੜ ਹੋਣੀ ਭਾਈ ਪੁਰਬਾਜੂ। ਬੱਚਾ ਮੈਨੂੰ ਕੀ ਪਤਾ ਸੀ ਉਹਦੇ ਸੱਤ ਭਰਾ ਨੇ, ਮੈਂ ਤੇ ਕਿਹਾ ਸੱਤੇ ਹੀ ਫੈਰਾ। ਅੱਜ ਕੱਲ੍ਹ ਸੱਤੇ ਹੀ ਫੈਰਾ ਨੇ, ਫੈਰਾ ਪੂਰਾ ਕੋਈ ਨੀ ਜੇ। ਅੱਲਾ ਖੈਰ ਕਰੇ ਬੱਚਾ, ਸਾਨੂੰ ਨਾ ਡਰਾ, ਅਸੀਂ ਤੇ ਅੱਗੇ ਮਰੇ ਪਏ ਆ, ਅਸੀਂ ਤੇ ਅੱਗੇ ਮਰੇ ਪਏ ਆ ਬੱਚਿਆ। ਰੋ ਕੇ ਮੇਰਾ ਹੱਥ ਨਾ ਘਟਾਉਣਾ। ਹੈ ਮੇਰਾ ਮਤਲਬ ਰੋਨੇ ਬਹੁਤ ਅੱਛੇ ਲੱਗੇ, ਪਤਾ ਨਹੀਂ ਕਿੱਥੇ ਚਲੀ ਗਈ ਹੈ। ਹੈ ਆਸ਼ਕ ਬਹਿ ਹੀ ਜਾਂਦੇ ਨੇ। ਹਾਂਜੀ ਵੇਖੇ ਮੈਂ ਬਿਲਕੁਲ ਬਹਿ ਜਾਂਦੇ ਨੇ, ਕੋਈ ਨਹੀਂ ਜਾਣਦਾ ਇਹਨੂੰ। ਅੱਛਾ ਤੂੰ ਸਾਡੀ ਬੇਇੱਜ਼ਤੀ ਕਰ ਰਿਹਾ ਹੈ? ਨਹੀਂ ਤੇ ਇੱਥੇ ਆ ਕੇ ਫਿਰਨ ਦਾ ਕੀ ਮਕਸਦ ਹੈ ਬਈ? ਆਸ਼ਕਾਂ ਨੂੰ ਉਜਾੜ ਅੱਛਾ ਲੱਗਦਾ ਹੈ। ਹੈ
ਆਸ਼ਕਾਂ ਨੂੰ ਉਜਾੜ ਅੱਛਾ ਲੱਗਦਾ ਤੇ ਉੱਥੇ ਘਾਰੀ ਕਿਤੇ ਬੂਟੇ ਬਾਟੇ ਲਾ ਕੇ ਸਾਈਡ ਤੇ ਪੈ ਰਿਆ ਕਰੋ ਇੱਥੇ ਕੀ ਸਿਆਪਾ ਪਾਇਆ ਨਹਿਰ ਤੇ ਆ ਨਹੀਂ ਉਹਦੀ ਯਾਦ ਚ ਆਈ ਉੱਥੇ ਉਹਦੀ ਯਾਦ ਚ ਤਾਂ ਉਹਨੂੰ ਲੱਭਦਾ ਲੱਭਦਾ ਇੱਥੇ ਆ ਗਿਆ ਇੱਥੇ ਇੱਥੇ ਬਹਿ ਕੇ ਪਿਆਰ ਦੀਆਂ ਗੱਲਾਂ ਕਰਦੇ ਆ ਸਨ ਉਹ ਵੀ ਜੀ ਤੇ ਇੱਥੇ ਕੀ ਲੈਣ ਆਉਂਦੀ ਸੀ ਮਸਵਾਕਾ ਲਾਉਂਦੀ ਸੀ ਇੱਥੇ ਖਮੋਸ਼ੀ ਹੁੰਦੀ ਹੈ ਗੱਲਾਂ ਦਾ ਕੋਈ ਮਜ਼ਾ ਆ ਜਾਂਦਾ ਸੀ ਮੱਲੇ ਗਲੀ 'ਚ ਜਾਈਏ ਤੇ ਲਿੱਤਰ ਪੈਂਦੇ ਨੇ ਹਾਏ ਤੇ ਆਸ਼ਕ ਮੌਤ ਤੋਂ ਨਹੀਂ ਲਿੱਤਰਾਂ ਤੋਂ ਡਰਦੇ ਨੇ ਅੱਜ ਕੱਲ ਦੇ ਹਾਂਜੀ ਹਾਂ ਲੇਕਿਨ ਉਹ ਦੌਰ ਅੱਛਾ ਸੀ ਕੀ ਬਾਤ ਸੀ ਹੈ ਜੀ ਜੋ ਪਿਆਰ ਕਰ ਗਏ ਉਹ ਲੋਕ ਔਰ ਜੀ ਜੀ ਹੈ ਜੀ ਮਾਸ਼ਾਅੱਲਾ ਜ਼ੌਕ ਵਾਲੇ ਲੱਗਦੇ ਨਹੀਂ ਜੀ ਸ਼ੌਕ ਵਾਲੇ ਜੀ ਜ਼ੌਕ ਵਾਲੇ ਤਾਂ ਹੈ ਹੀ ਨਹੀਂ ਸ਼ੌਕ ਦੇ ਗਾਣੇ ਗੋੜੇ ਸੁਣਦਾ ਅੱਛਾ ਹਾਂ ਤੇ ਤੁਹਾਨੂੰ ਇਸ਼ਕ ਲੱਗਾ ਕਿਵੇਂ ਬਸ ਕਿਵੇਂ ਲੱਗਾ ਹੈ ਜਿਵੇਂ ਬੰਦੇ ਨੂੰ ਕਿਸੇ ਕੋਈ ਛਾਇ ਨਹੀਂ ਲੱਗ ਜਾਂਦੀ ਹਾਏ ਮੱਲੇ ਦੀ ਕੁੜੀ ਸੀ ਸਿਆਣੇ ਕਹਿੰਦੇ ਇਸ਼ਕ ਕਰਨਾ ਹੁੰਦਾ ਜੀ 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 ਉਹ ਤੁਹਾਨੂੰ ਵੀ ਤੇ ਲੱਗ ਵੀ ਰਿਹਾ ਹੈ ਨੂੰ ਨੂੰ ਕਿਵੇਂ ਹੋਇਆ ਬਸ ਉਹਨੂੰ ਕਿਸ ਮੇਰੀਆਂ ਗੱਲਾਂ ਅੱਛੀਆਂ ਲੱਗ ਗਈਆਂ ਮੈਂ ਨਸੀਹਤ ਬੜੀ ਕਰਨਾ ਸਾ ਜਿਵੇਂ ਬੰਦਾ ਅੱਛੀ ਗੱਲ ਕਰ ਹੀ ਦਿੰਦਾ ਹੈ ਕਿਸੇ ਵੇਲੇ ਨਹੀਂ ਬਚਿਆ ਹਾਂ ਉਹਨੂੰ ਮੇਰੀ ਸਾਰੀ ਗੱਲਾਂ ਅੱਛੀਆਂ ਲੱਗਦੀਆਂ ਸਨ ਅੱਛਾ ਉਹ ਕਹਿੰਦੇ ਸੀ ਤੁਹਾਡੀ ਗੱਲਾਂ 'ਚ ਹਕਮਤ ਹੁੰਦੀ ਹੈ ਕੀ ਹੁੰਦੀ ਹੈ ਹਕਮਤ ਦੁਕਾਨ ਤੇ ਬਹਿ ਕੇ ਗੱਲਾਂ ਕਰਦੇ ਸੀ ਦੁਆ ਕਰਨਾ ਸੀ ਤੁਹਾਡੇ ਕੋਲ ਕਿਆ ਕੋ ਸਾਡੇ ਕੋ ਦੁਆ ਲੈਣੀ ਕਿ ਬਦ ਦੁਆ ਲੈਣੀ ਹਕਮਤ ਗੱਲ ਇੰਨੀ ਬਿਮਾਰ ਸੀ ਉਹ ਬਦ ਕੇ ਤੇਰੀ ਕੋ ਗੱਲਾਂ ਸੁਣਦੀ ਰਹਿੰਦੀ ਸੀ ਕਿ ਯਾਰ ਤੇਰੀਆਂ ਗੱਲਾਂ 'ਚ ਹਕਮਤ ਹੁੰਦੀ ਉਹਦੀ ਮੇਰੀ ਏਜ ਦਾ ਫਰਕ ਸੀ ਓਏ ਉਠੋ ਭਾਈ ਜਰਾ ਤੁਹਾਨੂੰ ਕਦੇ ਇਸ਼ਕ ਹੋਇਆ ਹੈ ਇਹ ਮੈਨੂੰ ਹੋਇਆ ਪਿਛਲੇ ਦਿਨਾਂ 'ਚ ਉਹ ਫਿਰ ਮੈਨੂੰ ਕਿਸੇ ਸਿਆਣੇ ਨੇ ਕਿਹਾ ਜੀ ਕੱਚੇ ਸੇਬਾਂ ਦਾ ਜੂਸ ਨਾਲ ਅਨਾਰ ਆ ਫਰੂਟ ਸੂਟ ਖਾਓ ਤੇ ਇਨਸ਼ਾਅੱਲਾ ਫਰਕ ਪੈ ਜਾਏਗਾ 15 ਦਿਨ ਲੱਗੇ ਭਾਜੀ ਮੈਨੂੰ ਇਸ ਕੋਲ ਜਾਂਚ ਕਰਾਉਂਦੇ ਤੁਹਾਨੂੰ ਇਸ਼ਕ ਹੋਇਆ ਸੀ ਜਾਂ ਡੈਂਗੀ ਹੋਇਆ ਸੀ ਉਹ ਅੱਜ ਕੱਲ੍ਹ ਉਹੀ ਹੈ ਉਹ ਵੀ ਇਹਨੂੰ ਦਾ ਹੈ ਨਾ ਹਾਂ ਪੁੱਛ ਕੇ ਹੁੰਦਾ ਬੱਚਿਆ ਕੋ ਫਿਰ ਲਈ ਹੈ ਕੋ ਮੇਰਾ ਵੀ ਜ਼ਿਹਨ ਤਾਜ਼ਾ ਹੋ ਗਿਆ ਚਿੜੀਆਂ ਦੀ ਆਵਾਜ਼ਾਂ ਸੁਣ ਰਹੇ ਕੀ ਸੁਭਾਨ ਅੱਲਾ ਇਹ ਤੁਹਾਨੂੰ ਬਦਮ ਉਹ ਦੇ ਰਹੀ ਹੈ ਕਿਉਂਕਿ ਮੇਰੇ ਬੱਚੇ ਡਰੇ ਕਦੋਂ ਦੇ ਬੈਠੇ ਹੋ ਮੇਰੇ ਕੋ ਡਰ ਰਹੀਆਂ ਨੇ ਤੇ ਤੁਹਾਨੂੰ ਵੇਖ ਕੇ ਹੱਸ ਰਹੀਆਂ ਨੇ ਯਾਰ ਗੱਲ ਕਰਨ ਵਾਲੀ ਕਰੀ ਦੀ ਉਹ ਖੁਦਾ ਦਾ ਖੌਫ ਕਰੋ ਇਸ਼ਕ ਹੋਇਆ ਤਾਂ ਹੋਰ ਕਿੱਧਰ ਇੱਕ ਮਿੰਟ ਯਾਰ ਮੈਂ ਤੈਨੂੰ ਪੁੱਛਿਆ ਕਿ ਤੂੰ ਤੂੰ ਬੈਠ ਚੁੱਪ ਕਰ ਗਈ ਯਾਰ ਭਾਈ ਤੂੰ ਬੜੀ ਮਖੋਲੀਆਂ ਗੱਲ ਕਰ ਰਹੇ ਹੈਂ ਓਏ ਹੋਏ ਅੱਛਾ ਜੀ ਤੇ ਹੁਣ ਕਿੱਧਰ ਜਾਣਾ ਜੇ ਇਸ਼ਕ ਜਦੋਂ ਤੁਹਾਨੂੰ ਹੋਇਆ ਜੀ ਜੀ ਕੀ ਉਮਰ ਸੀ ਉਹਦੀ ਉਮਰਾਂ 'ਚ ਕੀ ਰੱਖਿਆ ਦਿਲ ਆਉਣਾ ਚਾਹੀਦਾ ਜਵਾਨ ਜਵਾਨ ਜਦੋਂ ਇਸ਼ਕ ਹੋਇਆ ਉਹਦੀ ਉਮਰ ਸੀ 25 ਸਾਲ ਉਹਦੀ ਮੇਰੀ ਸੀ 55 ਸਾਲ ਹੈ ਮੇਰੀ 55 ਸਾਲ ਤੇ ਹੋ ਸਕਦਾ ਹੈ ਕਿ ਤੁਹਾਨੂੰ ਬਜ਼ੁਰਗ ਸਮੇਂ ਕਿਹੀ ਆ ਕਰਦੀ ਹੋਵੇ ਤੁਸੀਂ ਇਸ਼ਕ ਸਮੇਂ ਲਿਆ ਬੱਚਾ ਕਾਦਾ ਯਾ ਮੈਂ ਉਹਦਾ ਤਾਇਆ ਸੋਰਾ ਤੁਸੀਂ ਵੀ ਕੋ ਮੈਨੂੰ ਕੋ ਬਹੁਤ ਅੱਛੇ ਬੰਦੇ ਨਹੀਂ ਲੱਗੇ ਸੋਚ ਰਿਹਾ ਕਿ ਮਰਾਂ ਕਿਸ ਤਰ੍ਹਾਂ ਮੈਂ ਬੰਦਾ ਗੱਲ ਨਾਲ ਆਵੇ ਨਾ ਜੀ ਤੇ ਗੱਲ ਨਹੀਂ ਬਣ ਜਾਂਦੀ ਨੂੰ ਨਹਿਰ ਨੂਰਾਂ ਦੀ ਲੋੜ ਨਹੀਂ ਪੈਂਦੀ ਜੀ ਕੀ ਗੱਲ ਤੇ ਮਰਨ ਦਾ ਤਰੀਕਾ ਹੈ ਤੇਰੇ ਕੋਲ ਹਾਂਜੀ ਤਰੀਕਾ ਹੈ ਮੇਰੇ ਕੋਲ ਕਿਹੜਾ ਸਾਡੇ ਮੱਲੇ ਇੱਕ ਬੰਦਾ ਹੈਗਾ ਉਹ ਸਿਰਫ ਇਹਨਾਂ ਕਹਿੰਦਾ ਮਰ ਵੀ ਬੰਦਾ ਮਰ ਜਾਂਦਾ ਭਾਈ ਮੈਂ ਖਾਸ ਸਾਹਿਬਾ ਦੇ ਹੱਥੋਂ ਨਹੀਂ ਮਰਨਾ ਚਾਹੁੰਦਾ ਬੱਚਾ ਤੇ ਕਿਹਦੇ ਹੱਥੋਂ ਮਰਨਾ ਮੈਂ ਕੋਈ ਇੱਜ਼ਤ ਦੀ ਮੌਤ ਮਰਨਾ ਚਾਹਨਾ ਇੱਜ਼ਤ ਦੀ ਮੌਤ ਮਰਨਾ ਚਾਹੁੰਦਾ ਕੁਟਾਈ ਸਹੀ ਲਾ ਕੇ ਐ ਬਾਬੂ ਜਿਹਾ ਬਣ ਕੇ ਲੱਗੇ ਕੋ ਅਫਸਰ ਮਰਿਆ ਕੋਈ ਇੱਜ਼ਤ ਦੀ ਮੌਤ ਕਿਹੜੀ ਮਰਨਾ ਚਾਹੁੰਦਾ ਕੋਈ ਹਾਲ ਦੱਸ ਮੈਨੂੰ ਮੇਰੀ ਜ਼ਿੰਦਗੀ ਤਬਾਹ ਹੋ ਗਈ ਹੈ ਬੱਚਾ ਮੈਂ ਕਿਤੇ ਨਸ਼ੇ ਤੇ ਨਾ ਲੱਗ ਜਾ ਹੈ ਕਿਸੇ ਨਸ਼ੇ ਤੇ ਨਾ ਮੈਂ ਲੱਗ ਜਾ ਤੇ ਤੁਸੀਂ ਮੈਨੂੰ ਪੁੱਛ ਕੇ ਇਸ਼ਕ ਕੀਤਾ ਸੀ ਇਹਦਾ ਹੁਣ ਤੁਹਾਨੂੰ ਮੈਂ ਦੱਸਣਾ ਮੈਨੂੰ ਪੁੱਛਿਆ ਨਹੀਂ ਭਾਜੀ ਪੰਗਾ ਲੈਣ ਲੱਗਾ ਮੈਂ ਲੈ ਲਾਂਗਾ ਨਾ ਬੇਟਾ ਇਸ਼ਕ ਪੰਗਾ ਨਹੀਂ ਹੁੰਦਾ ਹੈ ਇਸ਼ਕ ਚੰਗਾ ਵੀ ਨਹੀਂ ਜੋ ਹਾਲਾਤ ਚੱਲ ਰਹੇ ਤੂੰ ਮੇਰਾ ਦਿਮਾਗ ਖਾਣਾ ਜਾਂ ਮੈਨੂੰ ਕੋਈ ਰਸਤਾ ਦੱਸੇਗਾ ਰਸਤਾ ਮੈਂ ਤੁਹਾਨੂੰ ਦੱਸ ਰਿਹਾ ਉਹ ਸਿੱਧੇ ਨਿਕਲ ਜਾਓ ਇੱਧਰ ਪੁੱਲ ਬਣਿਆ ਖੱਬਿਆ ਤਾਂ ਹੋ ਗਿਆ ਜੀ ਉੱਥੋਂ ਚਿੰਗ ਚੀ ਬਹਿ ਕੇ ਸਕੂਨ ਨਾਲ ਕਰ ਜਾਓ ਛੱਡ ਦਿਓ ਨਾ ਗੱਲਾਂ ਅੱਛਾ ਇਹ ਕੋਈ ਹੱਲ ਨਹੀਂ ਹੈਗਾ ਆਸ਼ਕਾਂ ਦਾ ਸਾਥ ਦੇ ਤੈਨੂੰ ਦੁਆਵਾਂ ਦੇਵਾਂਗੇ ਆਸ਼ਕਾਂ ਦਾ ਕੀ ਸਾਥ ਦੇ ਹੁਣ ਤਿੰਨ ਮਰਦੇ ਦਾ ਮਕਾਨ ਬਣਾ ਦੇ ਇਹਨਾਂ ਨੂੰ ਉੱਥੇ ਬਹਿ ਕੇ ਇਸ਼ਕ ਕਰੀ ਜਾਓ ਆਸ਼ਕ ਲੋਕ ਸਦਾ ਹੀ ਆਉਂਦੇ ਨੇ ਬੱਚਿਆ ਲੱਗ ਰਿਹਾ ਲੱਗ ਰਿਹਾ ਤੇ ਕਿਸੇ ਜੋਗੇ ਨਹੀਂ ਹੁੰਦੇ ਕੀ ਕਰੋ ਬਾਹਰੋਂ ਕੱਢ ਦਿੱਤਾ ਮੈਂ ਕਿੱਥੇ ਜਾਵਾਂ ਹੁਣ ਜਿਹਦੇ ਨਾਲ ਇਸ਼ਕ ਕੀਤਾ ਸੀ ਨਾ ਉਹਨੂੰ ਫੋਨ ਕਰਕੇ ਪੁੱਛੋ ਕਿ ਮੈਂ ਕਿੱਥੇ ਜਾਵਾਂ ਉਹ ਤੇ ਤੁਹਾਡੇ ਨਾਲ ਬੇਵਫਾਈ ਕਰ ਗਈ ਬੇਵਫਾਈ ਕਰ ਗਈ ਏ ਓਏ ਹੋਏ ਬੰਦਾ ਕੌਣ ਸੀ ਜਿਹਦੇ ਨਾਲ ਮਫਰੂਰ ਹੋਈ ਹੈ ਜੇ ਵੈਸੇ ਬਸ ਨਿਕਲ ਗਈ ਉਹਦੇ ਨਾਲ ਕਿਤੇ ਓਏ ਓਏ ਪਿਆਰ ਦੇ ਸ਼ਾਦੀ ਦੇ ਵਾਅਦੇ ਮੇਰੇ ਨਾਲ ਸੀ ਭਾਈ ਜੀ ਹਾਏ ਹਾਏ ਉਹਦੇ ਨਾਲ ਮਰੀ ਚਲੇ ਗਈ ਤੇ ਹਨੀਮੂਨ ਮਨਾਉਣ ਲਈ ਉਹਦੇ ਨਾਲ ਮਰੀ ਚਲੇ ਗਈ ਤਾਂ ਤੇ ਤੁਹਾਨੂੰ ਕਿੱਥੇ ਮਰੀ ਪੈ ਗਈ ਤੁਸੀਂ ਕਦੇ ਗਏ ਹੋ ਮਰੀ ਮੈਂ ਤਾਂ ਮਰੀ ਗਿਆ ਹਾਏ ਤੁਸੀਂ ਤਾਂ ਮਰੀ ਗਏ ਨਾ ਉਹ ਮਰੀ ਚਲੇ ਗਈ ਮਰੀ ਚਲੇ ਗਈ ਦੋਸਤ ਨਾਲ ਉਹਨੇ ਪਹਿਲੇ ਕਦੀ ਮਰੀ ਨਹੀਂ ਨਾ ਵੇਖਿਆ ਹੋਣਾ
ਉਹਨੇ ਕਹੇ ਕਿ ਇਸ਼ਕ ਦੇ ਵਿੱਚ ਅਗਰ ਮੈਂ ਮਰੀ ਵੇਖਾਂਗਾ ਤਾਂ ਦੁੱਖ ਆਇਆ ਕਿ ਜਿਹਦੇ ਨਾਲ ਗਈ ਹੈ ਉਹ ਆਈਸ ਪੀਂਦਾ ਕੀ ਪੀਂਦਾ ਆਈਸ ਏਡੀ ਠੰਡ ਚ ਆਈਸ ਪੀਂਦਾ ਯਾਰ ਗਰਮੀਆਂ ਚ ਬੰਦਾ ਪਾਣੀ ਚ ਪਾ ਕੇ ਹੈ ਆਈਸ ਵੀ ਬਣਾ ਲਈ ਕਿਹੜੀ ਆਈਸ ਪੀਂਦਾ ਉਹ ਭਾਈ ਨਾ ਆਈਸ ਨਸ਼ਾ ਹੁੰਦਾ ਨਸ਼ਾ ਸਲਾਮਤ ਰੱਖੇ ਕਿੱਥੇ ਅੱਛਾ ਇਹਨੂੰ ਜਾਣਾ ਕੋਈ ਹੈਲਪ ਕਰ ਦਿਓ ਮੇਰੀ 50 ਰੁਪਏ ਭਾਈ ਜਾਨ ਘਰ ਜਾਣ ਜੋਗਾ ਨੀ ਹੈਗਾ ਕਿਸੇ ਤਰ੍ਹਾਂ ਮੇਰੇ ਘਰ ਪਹੁੰਚਾ ਦਿਓ ਤੁਹਾਡੀ ਮਿਹਰਬਾਨੀ ਜੀ ਹਾਂਜੀ ਉਹਦਾ ਨਾਂ ਸ਼ਕੀਲਾ ਬਾਬੂ ਜੀ ਤੈਨੂੰ ਯਕੀਨ ਇੱਥੇ ਆਏਗੀ ਉਹ ਮੇਰਾ ਦਿਲ ਕਹਿੰਦਾ ਕਿ ਜ਼ਰੂਰ ਆਏਗੀ ਉਹ ਹਾਲਾਤ ਕਿੰਨੇ ਕਿੰਨੇ ਆਏ ਦਿਲ ਦੀਆਂ ਗੱਲਾਂ ਤੇਰੀ ਚਾਹੀਦਾ ਹੁੰਦਾ ਮੈਂ ਦਲੀਲ ਕਰਾਏਗਾ ਤੈਨੂੰ ਅਗਰ ਉਹ ਨਾ ਮਰਾਦ ਉਹਦੀ ਜਾਨ ਛੱਡ ਦੇ ਤੇ ਜ਼ਰੂਰ ਆਏਗੀ ਰੇਹੜੀ ਲਾਣੀ ਇੱਥੇ ਕੀ ਲਾਇਆ ਬੈਠਾ ਬਾਬੂ ਜੀ ਤੁਸੀਂ ਬਹੁਤ ਗੱਲਾਂ ਕਰਦੇ ਹੋ ਜਿੰਨੀ ਦੇਰ ਨਹਿਰ ਤੇ ਫਿਰ ਮਸਵਾਕਾ ਲਾਉਂਦਾ ਨਾ ਯਾਰ ਕੋਈ ਖੁਦਾ ਖੌਫੀ ਵੀ ਹੁੰਦੀ ਹੈ ਤੈਨੂੰ ਘਰ ਦੇ ਨਹੀਂ ਰੱਖਣੇ ਤੇ ਮੈਂ ਤੈਨੂੰ ਕਿੱਥੇ ਲੈ ਕੇ ਜਾਵਾਂ ਇਹੀ ਤੇ ਗੱਲ ਜੇ ਘਰ ਦੇ ਨ਀ ਰੱਖ ਰਿਹਾ ਤੂੰ ਹੀ ਮੇਰਾ ਕੋਈ ਸੋਚ ਲੈ ਯਾਰ ਮੈਨੂੰ ਕਿੰਨਾ ਅੱਛਾ ਨਹਿਰ ਦਾ ਮੋਹ ਹਾਏ ਹਾਏ ਕੀ ਤੁਸੀਂ ਲੋਕ ਖਰਾਬ ਕਰ ਰਹੇ ਹੋ ਨਾ ਕੀ ਯਾਦ ਕਰਾਤਾ ਜੀ ਬਾਬੂ ਜੀ ਤਵਾਰ ਨੂੰ ਛੁੱਟੀ ਆਉਣੀ ਉਹ ਬੀਕੋ ਕੰਪਨੀ ਚ ਸੀ ਤੁਹਾਨੂੰ ਛੁੱਟੀ ਹੋਣੀ ਤਵਾਰ ਨੂੰ ਛੁੱਟੀ ਆਉਣੀ ਮੈਨੂੰ ਕਿਸਕੀ ਦੀ ਵੀ ਛੁੱਟੀ ਦਿੱਤੀ ਆ ਉਹ ਯਾਰ ਕੰਮ ਤੋਂ ਛੁੱਟੀ ਆਉਣੀ ਤੇ ਉਹਨੇ ਤੇ ਮੈਂ ਇੱਥੇ ਬਹਿ ਕੇ ਪਿਆਰ ਦੀਆਂ ਗੱਲਾਂ ਕਰਨੇ ਸਾਂ ਦੋਵਾਂ ਨੇ ਨਹਿਰ 'ਚ ਲੱਤਾਂ ਡਬੋਈਆਂ ਹੋਣੀਆਂ ਕੀ ਸੜੀਆਂ ਸੀ ਲੱਤਾਂ ਇਸ਼ਕ ਦੀਆਂ ਗੱਲਾਂ ਹੋ ਰਹੀਆਂ ਨੇ ਅੱਛਾ ਅੱਛਾ ਉਹਨੂੰ ਮੈਂ ਗਾਣੇ ਸੁਣਾ ਰਿਹਾ ਹਾਂ ਸ਼ੇਰ ਸੁਣਾ ਰਿਹਾ ਉਹਨੂੰ ਹਾਂਜੀ ਇਹ ਅਗਰ ਤੂੰ ਸੋਸ਼ਲ ਮੀਡੀਆ ਤੇ ਸੁਣਾਈ ਹੁੰਦੀ ਹੈ ਤੂੰ ਵਾਇਰਲ ਹੋਣਾ ਜਿਹੜਾ ਚੰਗਾ ਭਲਾ ਮਾਹੌਲ ਉਹਨੂੰ ਸੁਣਾਉਂਦਾ ਰਿਹਾ ਖਾਣਾ ਖਰਾਬ ਭਾਈ ਜੀ ਨਾ ਉਹਨੇ ਮੇਰੇ ਬਗੈਰ ਰਹਿਣਾ ਨਾ ਮੈਂ ਉਹਦੇ ਬਗੈਰ ਰਹਿਣਾ ਐਦਾ ਇਸ਼ਕ ਤਤਾ ਆਏ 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 ਇਹਦੇ ਕੋ ਮਾਂ ਪੁੱਤਰ ਵਾਲਾ ਇਸ਼ਕ ਲੱਗ ਰਿਹਾ ਮੈਂ ਉਹਦੇ ਬਗੈਰ ਰਹਿਣਾ ਨਾ ਤੁਸੀਂ ਕੀ ਯਾਰ ਕਿਸ ਕਿਸਮ ਦਾ ਤੁਹਾਨੂੰ ਕਦੇ ਇਸ਼ਕ ਨਹੀਂ ਹੋਇਆ ਕਿਸੇ ਨਾਲ ਮੈਨੂੰ ਜਦੋਂ ਹੋਣ ਲੱਗਦਾ ਨਾ ਇਸ਼ਕ ਮੈਂ ਫੌਰਨ ਦਵਾਈ ਲੈ ਲਿਆ ਮੈਂ ਕਦੀ ਵਸਾ ਨਹੀਂ ਖਾਦਾ ਭਾਈ ਤੇ ਭਾਈ ਜੀ ਇੱਥੇ ਪਿਆਰ ਦੀਆਂ ਗੱਲਾਂ ਕਰਨੇ ਆ ਇੱਥੇ ਇੱਥੇ ਡੁੱਬੀ ਮਾਰ ਮੋਰ ਕੇ ਨਿਕਲ ਜਾਣਾ ਨਹਿਰ ਚ ਨਹਾ ਨਹੁ ਕੇ ਚਲੇ ਜਾਣਾ ਪਿਆਰ ਕਰ ਲੈਣਾ ਕਦੀ ਉਹ ਛਾਲ ਮਾਰੇ ਕਦੀ ਮੈਂ ਛਾਲ ਮਾਰਾਂ ਜਿੰਨਾ ਤੁਸੀਂ ਨਹਿਰ ਤੇ ਆਉਂਦੇ ਸੋ ਤੇ ਤੁਹਾਡਾ ਤੇ ਇਸ਼ਕ ਠੰਡਾ ਹੋ ਜਾਣਾ ਚਾਹੀਦਾ ਸਰ ਉਹਦੀ ਖੁਆਇਸ਼ ਹੁੰਦੀ ਸੀ ਤੇ ਛਾਲ ਤੇ ਛਾਲ ਵੱਜੇ ਮੈਨੂੰ ਕਿਹਾ ਵੀ ਇਹ ਕਿਸੇ ਦੀ ਛਾਲ ਤੇ ਛਾਲ ਨਹੀਂ ਮਾਰੀ ਦੀ ਲੇਕਿਨ ਉਹਦੀਆਂ ਛਾਲਾਂ ਤੈਨੂੰ ਲੱਗੇ ਤੇ ਤੂੰ ਜਾਣੇ ਇਸ਼ਕ ਕੀ ਹੈ ਜ਼ਾਲਮਾ ਤੈਨੂੰ ਲੱਗੇ ਤੇ ਲੱਗੀ ਤਾਂ ਲੱਗੇ ਪਤਾ ਸਾਡੀ ਲੱਗੀ ਨੂੰ ਤੂੰ ਕੀ ਜਾਣੇ ਹੁੰਦਾ ਆਸ਼ਕ ਤੇ ਕਰਦਾ ਤੂੰ ਕਦਰ ਸਾਡੀ ਤੂੰ ਚਵਲ ਤੇਰੀ ਬੁਲਾ ਜਾ ਪਾਣੀ ਲੰਘਦਾ ਤੇ ਮੈਨੂੰ ਯਾਦ ਆਉਂਦੀ ਏ ਪਾਣੀ ਲੰਘਦਾ ਤੇ ਮੈਨੂੰ ਯਾਦ ਆਉਂਦੀ ਏ ਭਰਾਵਾ ਤੈਨੂੰ ਨਹੀਂ ਪਤਾ ਇਸ ਮਾਮਲਿਆਂ ਦਾ ਕਸ਼ਤੀ ਚਲਾਉਂਦੀ ਸੀ ਤੈਨੂੰ ਪਾਣੀ ਦੀ ਯਾਦ ਆਉਂਦੀ ਓਏ ਤੂੰ ਚਲਾ ਜਾ ਮੇਰਾ ਦਿਮਾਗ ਖਰਾਬ ਨਾ ਕਰ ਉਲੂ ਬਣਾ ਦਿਆਂਗਾ ਤੈਨੂੰ ਮੈਂ ਉਹ ਮੈਨੂੰ ਘਰ ਵਾਲੇ ਪਿਆਰ ਨਾਲ ਕਹਿੰਦੇ ਪਿਆਰ ਤੂੰ ਬੜਾ ਉਲੂ ਆਦਮੀ ਆ ਹੋਰ ਕੀ ਬਣਾਏਗਾ ਤੂੰ ਕਦੋਂ ਆਏਗੀ ਉਹ ਤਾਂ ਹੁਣ ਸ਼ਕੀਲਾ ਚੀਲਾ ਫਿਰਨ ਡਿਆ ਚੀਲਾ ਸਦਕੇ ਦਾ ਗੋਸ਼ ਖਾਣ ਡਿਆ
ਅੱਛਾ ਤੇ ਇਹਦਾ ਮਤਲਬ ਹੈ ਕਿ ਤੁਸੀਂ ਜਨਾਬ ਜੀ ਇੱਥੇ ਆ ਕੇ ਇਸ਼ਕ ਫਰਮਾਉਂਦੇ ਰਹੇ ਹੋ? ਹਾਂਜੀ ਹਾਂਜੀ। ਇਹ ਜਗ੍ਹਾ ਤੁਹਾਨੂੰ ਇਸ ਲਈ ਖੂਬਸੂਰਤ ਲੱਗਦੀ? ਹਾਂਜੀ ਇਹ ਜਗ੍ਹਾ ਦੀ ਯਾਦ ਵੈਸੇ ਹੁੰਦਾ ਹੈ। ਹਾਂ ਉਹ ਜਗ੍ਹਾ ਨਾਲ ਬੜਾ ਪਿਆਰ ਹੁੰਦਾ ਯਾਰ, ਜਿੱਥੇ ਬੰਦਾ ਹੈ ਯਾਦਾਂ ਚਵਲਾ ਚੁਗਲਾ ਮਾਰੀ ਹੋਣ ਕਿਤੇ ਚਵਲਾ ਕਾ ਦੀਆਂ ਭਾਈ ਜੀ ਉਹ ਇਸ਼ਕ ਵਿੱਚ ਜਿਹੜਾ ਵੀ ਆਹੋ ਇਹ ਬੜੀ ਗੱਲ ਹੈ। ਇਹ ਇਹ ਜਗ੍ਹਾ ਦੇ ਇਹ ਜਗ੍ਹਾ ਇੱਥੇ ਇੱਥੇ ਅੱਛਾ ਜਗ੍ਹਾ ਤੁਹਾਨੂੰ ਇਸ ਲਈ ਪਸੰਦ ਇੱਥੇ ਬਹਿ ਕੇ ਪਿਆਰ ਦੀ ਗੱਲਾਂ ਮੁਹੱਬਤ ਪਿਆਰ ਚਾਹਤ ਇੱਕ ਦੂਜੇ ਦੇ ਮੂੰਹ ਚ ਬੁਰਕੀਆਂ ਪਾਣੀਆਂ ਟੁੱਡੀ ਸੀ ਉਹ ਨਹੀਂ ਨਹੀਂ ਪਿਆਰ ਪਿਆਰ ਵੱਧਦਾ ਹੈ ਪਿਆਰ ਵੱਧਦਾ ਹੈ ਜੀ ਜੀ ਜਰਾ ਸਿੰਘ ਵੀ ਵੱਧਦੇ ਨੇ ਇੱਕ ਦੂਜੇ ਦੇ ਨਾ ਨਹੀਂ ਉਹ ਹਾਂ ਮੇਰੇ ਮੂੰਹ ਚ ਬੁਰਕੀ ਪਾਈ ਜਾਵੇ ਤੇਰੇ ਚ ਹੱਥ ਵੀ ਧੋਂਦੇ ਸੋ ਪਹਿਲੇ ਯਾ ਧੋਂਦੇ ਸੋ ਕਾਦੇ ਲਈ ਉਹ ਬੜੀ ਸੋਹਣੀ ਸੀ ਉਹ ਵੀ ਸੋਹਣੀ ਦਾ ਮਤਲਬ ਨਹੀਂ ਲਾ ਕੇ ਉਹ ਹੱਥ ਹੀ ਨਾ ਧੋਵੇ ਭਾਈ ਜੀ ਯਾਦਾਂ ਨੇ ਹਾਂ ਇਹ ਮੈਂ ਨਹੀਂ ਪੁੱਛਦਾ ਅੱਜ ਆਪਣਾ ਬੂਟੇ ਉਗੇ ਨੇ ਬਾਹੂ ਜੀ ਇਸ ਬੂਟਿਆਂ ਚ ਬਹਿ ਕੇ ਗੱਲਾਂ ਕਰਨੇ ਸਾਂ ਸੀ ਇਹਨਾਂ ਦੇ ਇੱਥੇ ਪਿਆਰ ਦੀਆਂ ਇਹਨਾਂ ਚੱਲੇ ਵੀ ਕਈ ਗੱਲਾਂ ਫਸੀਆਂ ਹੋਣੀਆਂ ਹਨ ਯਾਰ ਕਮਾਲ ਹੋ ਗਈ ਤੇਰੇ ਯਾਰ ਯਾਰ ਗੱਲ ਪੁੱਠੀ ਕਰਨ ਦੇ ਯਾਰ ਤੂੰ ਲੋ ਜੀ ਗੱਲ ਇਹ ਹੈ ਸ਼ਾਮ ਹੋ ਰਹੀ ਹੈ ਜੀ ਜੀ ਟਾਈਮ ਤੁਹਾਡੇ ਕੋਲ ਵੀ ਇੰਨਾ ਨਹੀਂ ਆ ਤੇ ਮੇਰੇ ਕੋਲ ਬਿਲਕੁਲ ਕਿਉਂਕਿ ਠੰਡ ਵੀ ਹੈ ਆ ਮੈਨੂੰ ਪਤਾ ਤੁਹਾਡਾ ਹੌਸਲਾ ਨਹੀਂ ਪੈ ਰਿਹਾ ਛਾਲ ਮਾਰ ਮੈਂ ਤੁਹਾਡਾ ਕੰਮ ਆਸਾਨ ਕਰਨਾ ਕਿਉਂਕਿ ਮੈਂ ਵੀ ਜਾਣਾ ਕਿਤੇ ਅੱਛਾ ਜੀ ਤੇ ਉਹ ਮੈਂ ਤੁਹਾਡੀ ਛਾਲ ਬਣਵਾਵਾ ਹੈ ਹਲੇ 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 ਹਾਂ ਪਤਾ ਹੈ ਗੱਲ ਏ ਭਾਈ नहीं देखते उसमें डायलॉग बोलते है मैं तेरे बिना नहीं रह सकता मैं मर जाऊंगा तो ये फिल्मी डायलॉग है हकीकत नहीं मेरे बाप की तौबा मैं कभी इश्क करूं पानी बड़ा ठंडा भाई मैं तनु इश्क की नाकामी हुई है ना जी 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 मर जा क्यों नहीं मैं नहीं मरता भाई यार मेरी गलती मैंने इश्क छोड़ा मैं तनु आज छूटागा मेरे बाप की तौबा मेरे बड़ों की तौबा मैं कभी इश्क करूं है? ये फिल्मी डायलॉग थे भाई ये वाले नहर जाएगा नहीं नहर में नहीं आऊंगा कभी नहीं आऊंगा जिथे नहर उथे खैर तू आगे तो पानी के लिए टप को भी नहीं बहना नहीं मैं पानी से डर गया हूं चल नहीं भाई यार